साला हूं मैं जाना गाल कड्डा ठीक है लेकिन देखो गाला एक जो आउट ऑफ कंट्रोल होता बंदा उदो करता है ठीक है मेरा वो मन नहीं है हाले मैं आउट ऑफ कंट्रोल नहीं है मैं देख रहा ना तिना की कर की रहे साले कर की रहे है ना तुम्हें भी एक सारी समझ आ गई होनी है कि हूँ तो इदा की वीडियो बनती रहनी है बिग बॉस से या जी भी मेरे चैनल पर हूँ ये वीडियो बनती रहनी है ठीक है असं भी काम करते हैं काम करते हैं अस ठीक है असं भी काम करते दिखते हैं वीडियोज लेकिन इदा का नहीं ना ये गलत हरकत करो या सारा किसी का फायदा उठाओ है ना गलत गल हूँ ये तुम तीन चार पहल तीन चार दिन पहल की वीडियो देख लो तुम सारी समझ आ जानी सारी समझ की कर की रहे है कि कर रहे हैं सारा कि खेल रहे जैनुअन नहीं खेल रहे ये सारा मैं लगता है बाहरों प्लान बना के आए बाहरों प्लान बना के आए है तू इदा इदा गल करी बिग बॉस नाल जो भी उन्होंने टीम होंगी यार मैं नहीं पता ठीक है इदा इदा गल करी उस तो बाद असं इदा करेंगे मुनारा का भी हूँ मैं यही सिस्टम लगता कि हाँ मुनारा नाल भी मुनावर जुड़िया ठीक है सिर्फ पैसे का खेल चल रहा है इदा करा तो इन्ने पैसे मिल गए है ना वही खेल चल रहे है देखो सच्ची गल चुभती है ना जे तुहानू सही लगे हूँ ही तो मैं जेड़ा बंदा सही लग रहा मैं सही लग रहा है अपना अरुण भाई दूजा मैं सही लग रहा है अभिषेक तीजी मैं सही लग रही है वो कुड़ी जिहड़ी की उहदा नाम पता नहीं हसबैंड वाइफ है काफी उहदा नाम भी है वो मैं सही लग रही है पता नहीं उहदा नाम मैं भूल गया इन्ना मैं ध्यान नहीं दिता लेकिन मैं जिते ध्यान दिता तीन लोगों पर ध्यान दिता मुनावर मुनारा तो कुड़ी जी जी वाइल्ड कार्ड आई है उन्होंने ध्यान दिता मैं तो अरुण भाई ने भी ध्यान दिता होना ठीक है अरुण भाई ने भी ध्यान दिता होना तो मैं भी लगता है कि अरुण भाई जो गल समझ रहा है जिदा सोच रहा है वो उ गल मैं भी सोच रहा ये तीनों जने जो है गेम बना के आए हैं इन्होंने गेम बनाई है तो उ गेम पूरे घर चल रही है कभी भी देख लो कि ज़्यादातर कैमरा इन्हों दे हुंदा लेकिन अज अगुण भाई ने ठीक किया मैनू जे तुसी चाहते हो कि हैंका भाई एक वीडियो बना तो मेरी वीडियो आई मेरी वीडियो लाइव वाली तो हैंका भाई लई पहुँचा दो इत्ते वीडियो बना लो ताकि अरुण भाई नू एक सपोर्ट मिले क्योंकि मैं देख लिता जब तक मैं मेरे इन्ने फॉलोअर्स नहीं है मैं एक कॉमन मैन है काम करता रहना ठीक है 9 बजे आना 5 बजे जाना वही सिस्टम साडा भी वही सिस्टम होना अज इदा ही दिमाग च आ गया कि हाँ एक वीडियो बना ही देना यार क्योंकि अज पहली बारी लगा कि हाँ अरुण भाई ने जो काम किया बहुत सही किया उहदी औकात दसी है गलत लोगों की औकात दसी है जिहड़े गलत है वो गलत है ठीक है तो ये वीडियो तुसी बनाओ यार ये वीडियो तुसी शेयर करो
ਤਾਂ ਕਿ ਤਹਿਲਕਾ ਭਾਈ ਤੱਕ ਪਹੁੰਚੇ। ਬਾਕੀ ਮੈਨੂੰ ਇਹ ਮੈਨੂੰ ਫੋਲੋਅਰ ਮੈਨੂੰ ਸਬਸਕ੍ਰਾਈਬਰ ਯੇ ਵੋ ਮੈਨੂੰ ਕੋਈ ਲੋੜ ਨਹੀਂ ਹੈ ਜੀ। ਜਿੰਨੇ ਪੈਸੇ ਆ ਰਹੇ ਨੇ ਉਹਨੇ ਕਾਫੀ ਨੇ, ਜਿੰਨੇ ਮੈਂ ਕਮਾ ਰਿਹਾ ਉਹਨੇ ਉਹਨਾਂ ਘਰ ਚੱਲ ਰਿਹਾ ਉਹੀ ਕਾਫੀ ਨੇ। ਠੀਕ ਹੈ, ਅਤੇ ਤੁਸੀਂ ਬਸ ਇੱਕ ਬੰਦੇ ਨੂੰ ਸਪੋਰਟ ਕਰੋ, ਜਿਹੜਾ ਸੱਚਾ ਬੰਦਾ ਉਹਨੂੰ ਸਪੋਰਟ ਕਰੋ। ਠੀਕ ਹੈ, ਅਤੇ ਇਹ ਵੀਡੀਓ ਸ਼ੇਅਰ ਕਰੋ, ਸਿਰਫ ਤਹਿਲਕਾ ਭਾਈ ਕੋਲ ਪਹੁੰਚੇ। ਮੈਂ ਵੀ ਗੁੱਸਾ ਹੈਗਾ ਉਹਨਾਂ ਨਾਲ, ਕਿਉਂਕਿ ਉਹਨਾਂ ਨੇ ਇੱਦਾਂ ਥੋੜ੍ਹਾ ਕੁਛ ਕੀਤਾ, ਮੈਂ ਵੀ ਗੁੱਸਾ ਹੈਗਾ। ਲੇਕਿਨ ਹੁਣ ਮੈਨੂੰ ਸਮਝ ਆਈ ਹੈ ਕਿ ਜਿਹੜਾ ਬਿਗ ਬੋਸ ਦੱਸ ਰਹੀ ਹੈ ਉਹ ਉੱਦਾਂ ਨਹੀਂ ਲੱਗਿਆ। ਲੇਕਿਨ ਅੱਜ ਜੋ ਉਹਨਾਂ ਨੇ ਐਕਸ਼ਨ ਲਿੱਤਾ, ਅਰੁਣ ਬਾਈ ਨੇ ਐਕਸ਼ਨ ਲਿੱਤਾ, ਉਹ ਮੈਨੂੰ ਸਮਝ ਆਇਆ। ਅਤੇ ਉਹੀ ਮੈਂ ਚਾਹੁੰਦਾ ਕਿ ਉਹ ਪਤਾ ਚੱਲੇ ਦੁਨੀਆ ਨੂੰ। ਤੁਸੀਂ ਸ਼ੇਅਰ ਕਰੋ, ਪਲੀਜ਼ ਸ਼ੇਅਰ ਕਰੋ, ਇਹ ਵੀਡੀਓ ਨੂੰ ਪਹੁੰਚਾਓ, ਤਹਿਲਕਾ ਭਰਾ ਤੱਕ ਪਹੁੰਚਾਓ, ਅਤੇ ਉਹਨਾਂ ਦੀ ਵਾਈਫ ਭਾਬੀ ਤੱਕ ਪਹੁੰਚਾਓ। ਠੀਕ ਹੈ, ਬਸ ਇਹ ਵੀਡੀਓ ਪਹੁੰਚਾਓ। ਉਸ ਤੋਂ ਬਾਅਦ ਉਹ ਵੀਡੀਓ ਬਣਾਉਣੀ, ਮੈਂ ਵੀ ਦਿਖਦਾ ਜੇ ਕਦੀ ਟਾਈਮ ਲੱਗਾ ਤਾਂ ਮੈਂ ਵੀ ਬਣਾ ਲਵਾਂਗਾ। ਉਹਨਾਂ ਦੀ ਵੀਡੀਓ ਆਉਂਦੀ ਰਹਿੰਦੀ ਹੈ, ਅਤੇ ਉਹਨਾਂ ਦੀ ਵੀਡੀਓ ਦੇਖਾਂਗਾ ਤਾਂ ਮੈਂ ਵੀ ਬਣਾਵਾਂਗਾ, ਅਤੇ ਮੈਂ ਵੀ ਲੋਕਾਂ ਨੂੰ ਦੱਸਾਂਗਾ ਕਿ ਹਾਂ ਕੀ ਸੱਚ ਹੈ ਅਤੇ ਕੀ ਝੂਠ ਹੈ। ਮੈਨੂੰ ਇੱਦਾਂ ਨਹੀਂ ਲੱਗਦਾ ਕਿ ਸਲਮਾਨ ਭਾਈ ਵੀ ਦੇਖ ਲਓ, ਉਹਦੀ ਮੁਨੱਵਰ ਨੂੰ ਉਹਨੂੰ ਦੱਸ ਵੀ ਦਿੱਤਾ ਕਿ ਹਾਂ ਤੂੰ ਗਲਤ ਹੈ, ਲੇਕਿਨ ਤਾਂ ਵੀ ਉਹ ਗੇਮ ਖੇਡ ਰਿਹਾ, ਉਹ ਗੇਮ ਖੇਡ ਰਿਹਾ। ਹਾਂ ਮੈਂ ਇਸ ਬਾਰੇ ਸੋਚਦਾ, ਇਸ ਬਾਰੇ ਕਰਦਾ, ਇਸ ਬਾਰੇ ਸੋਚਦਾ, ਇਸ ਬਾਰੇ ਕਰਦਾ, ਕਿੱਦਾਂ ਨਾ ਕਿੱਦਾਂ ਕਰਦਾ। ਬਿਗ ਬੋਸ ਨੇ ਵੀ ਦੱਸਿਆ, ਮੈਂ ਕਰਦਾ ਸਰ, ਕਰਦਾ ਸੋਚ ਰਿਹਾ, ਮੈਂ ਇਸ ਬਾਰੇ ਸੋਚ ਰਿਹਾ। ਸਾਡੇ ਵੀ ਅਸੀਂ ਫੁੱਦੂ ਹਾਂ, ਅਸੀਂ ਪਬਲਿਕ ਫੁੱਦੂ ਹੈ, ਸਾਨੂੰ ਵੀ ਪਤਾ ਅਸੀਂ ਕੀ ਕਰ ਰਹੇ, ਅਸੀਂ ਸਮਝ ਗਏ। ਅਤੇ ਜਿਹੜੇ ਮੁਨੱਵਰ ਫੈਨਸ, ਮੁਨੱਵਰ ਕੀ ਮੁਨੱਵਰ ਯੇ ਮੁਨੱਵਰ ਬਾਈ, ਪਹਿਲਾਂ ਦੇਖ ਲਓ ਸਾਡੇ ਵੀ ਦਿਮਾਗ 'ਚ, ਪਹਿਲਾਂ ਸੋਚ ਲਓ ਕੌਣ ਕਿੰਗ ਹੈ, ਕੌਣ ਸਹੀ ਹੈ। ਕਿੰਗ ਤਾਂ ਛੱਡੋ, ਕਿੰਗ ਤਾਂ ਕੋਈ ਵੀ ਨਹੀਂ ਹੈਗਾ, ਕੌਣ ਸਹੀ ਹੈ ਉਹਨੂੰ ਪਹਿਲਾਂ। ਇਸ ਇਹਦੇ 'ਚ ਕਿੰਗ ਨਹੀਂ ਬਣਾਉਣਾ ਅਸੀਂ, ਇਹਦੇ 'ਚ ਅਸੀਂ ਜਿਤਾਉਣਾ। ਜੋ ਸਹੀ ਬੰਦਾ ਰਿਐਲਿਟੀ ਸ਼ੋਅ 'ਚ ਉਹ ਹੁੰਦਾ, ਰਿਐਲਿਟੀ 'ਚ ਜਿਹਨੂੰ ਅਸੀਂ ਜਿਤਾਉਣਾ ਹੈ ਉਹਦੇ ਲਈ ਅਸੀਂ ਵੋਟ ਕਰਨਾ, ਨਾ ਕਿ ਜੋ ਕਿੰਗ ਹੈ ਜਾਂ ਕੁਛ ਹੈ, ਉਹ ਮਤਲਬ ਨਹੀਂ ਬਣਦਾ। ਅਤੇ ਤੁਸੀਂ ਉਹਨੂੰ ਵੋਟ ਕਰੋ ਜੋ ਤੁਹਾਨੂੰ ਸਹੀ ਲੱਗੇ। ਠੀਕ ਹੈ, ਮੈਂ ਵੀ ਵੀਡੀਓ ਐਡਿਟ ਕਰਕੇ ਬਣਾ ਸਕਦਾ ਵਰੁਣ ਭਾਈ ਲਈ, ਮੈਂ ਵੀ ਬਣਾ ਸਕਦਾ ਐਡਿਟ ਕਰਕੇ ਕਿ ਹਾਂ ਜਦੋਂ ਉਹਨਾਂ ਨੇ ਇੱਦਾਂ ਕੀਤਾ। ਲੇਕਿਨ ਮੈਂ ਇੱਕ ਗੱਲ ਡਾਇਰੈਕਟ ਗੱਲ ਕਰ ਰਿਹਾ, ਤਾਂ ਤੁਸੀਂ ਉਸ ਗੱਲ ਨੂੰ ਫੋਲੋ ਕਰੋ। ਠੀਕ ਹੈ, ਉਸ ਗੱਲ ਨੂੰ ਸ਼ੇਅਰ ਕਰੋ। ਜ਼ਰੂਰੀ ਨਹੀਂ ਕਿ ਹਾਂ ਮੈਂ ਐਡਿਟ ਕਰਕੇ ਇਫੈਕਟਸ ਡਾਲ ਕੇ ਮੈਂ ਬਣਾ ਦਾਂ ਕਿ ਹਾਂ ਅਰੁਣ ਬਾਈ ਜੀ, ਅਰੁਣ ਬਾਈ ਨੂੰ, ਇੱਦਾਂ ਨਹੀਂ। ਜੋ ਰਿਐਲਿਟੀ ਹੈ ਤੁਹਾਨੂੰ ਵੀ ਦਿਖਾਈ ਦਿੰਦੀ ਹੋਣੀ ਹੈ, ਤੁਸੀਂ ਬਿਗ ਬੋਸ ਸ਼ੋਅ ਦੇਖਦੇ ਹੋ, ਤੁਹਾਨੂੰ ਵੀ ਦਿਖਾਈ ਦਿੰਦਾ ਹੋਣਾ, ਤਾਂ ਉਹ ਸ਼ੋਅ ਦੇਖ ਕੇ ਤੁਹਾਨੂੰ ਜੋ ਸਹੀ ਲੱਗਦਾ ਉੱਤੇ ਵੋਟ ਕਰੋ ਨਾ ਤੁਸੀਂ। ਤੁਹਾਨੂੰ 3-4 ਦਿਨ ਤੋਂ ਪਤਾ ਹੀ ਨਹੀਂ ਲੱਗਾ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਤੁਹਾਨੂੰ ਪਤਾ ਹੀ ਨਹੀਂ ਚੱਲਾ। ਇੰਨੀ ਤਾਂ ਸਮਝ ਹੋਣੀ ਚਾਹੀਦੀ ਹੈ ਨਾ ਬੰਦੇ ਨੂੰ ਕਿ ਹਾਂ ਜੋ ਫੇਕ ਕਰ ਰਿਹਾ ਹੈ ਇੱਕ ਗੱਲ, ਇੱਕ ਹੀ ਗੱਲ ਨੂੰ ਬਿਗ ਬੋਸ ਨੇ 3-4 ਵਾਰੀ ਸਮਝਾਇਆ, ਹਾਂ ਮੈਂ ਕਰਦਾ, ਮੈਂ ਉੱਤੇ ਕਰਦਾ, ਉੱਤੇ ਗੱਲ ਕਰਦਾ, ਉੱਤੇ ਗੱਲ ਕਰਦਾ, ਮੈਂ ਫੋਕਸ ਕਰਾਂਗਾ। ਉਸ ਤੋਂ ਬਾਅਦ ਠੀਕ ਹੈ ਛੱਡ ਦਿੱਤਾ, ਉਸ ਤੋਂ ਬਾਅਦ ਕੁੜੀ ਆਈ, ਉਸ ਤੋਂ ਬਾਅਦ ਹਾਂ ਠੀਕ ਹੈ ਉਹਨੂੰ ਸੋਰੀ, ਉਸ ਤੋਂ ਬਾਅਦ ਮੁਨਾਰਾ ਆਈ, ਉਸ ਤੋਂ ਬਾਅਦ ਮੁਨਾਰਾ ਨੇ ਚਿਲਾਇਆ ਓਕੇ ਸੋਰੀ ਵੋ ਓਕੇ, ਉਸ ਤੋਂ ਬਾਅਦ ਥੋੜ੍ਹਾ ਜਿਹਾ ਖੂਨ ਦਿਖਾਤਾ ਕਿ ਖੂਨ ਕੱਢਣਾ ਇੰਨਾ ਇੰਨਾ ਮੁਸ਼ਕਿਲ ਨਹੀਂ, ਥੋੜ੍ਹਾ ਜਿਹਾ ਗੁੱਸੇ ਨਾਲ ਆ ਕੀਤਾ ਤਾਂ ਬਸ ਠੀਕ ਹੈ। ਲੱਗ ਗਈ ਥੋੜ੍ਹਾ ਹੀ ਲੱਗੀ, ਪਤਾ ਉੱਥੇ ਵੀ ਹਾਂ ਮੈਡੀਕਲ ਸਭ ਤੋਂ ਬਿਗ ਬੋਸ ਨੇ ਮੈਡੀਕਲ ਨੂੰ ਲੈ ਕੇ ਆਇਆ ਨਾ, ਪੱਟੀ ਕਰ ਦੇਣੀ ਬਸ। ਤੁਸੀਂ ਇਹ ਸੋਚੋ ਤੁਸੀਂ ਬਹੁਤ ਅਰੁਣ ਭਾਈ ਨੂੰ ਹੀ ਕਰਨਾ ਹੋ, ਅਤੇ ਇਹ ਵੀਡੀਓ ਤਹਿਲਕਾ ਭਾਈ ਤੱਕ ਪਹੁੰਚਾ ਦਿਓ, ਬਸ ਕਿੱਦਾਂ ਵੀ ਸ਼ੇਅਰ ਕਰ ਦਿਓ, ਕਿੱਦਾਂ ਵੀ ਪਹੁੰਚਾ ਦਿਓ। ਠੀਕ ਹੈ ਗਾਇਸ, ਮੈਨੂੰ ਸਬਸਕ੍ਰਾਈਬ ਨਾ ਵੀ ਕਰੋਗੇ ਕੋਈ ਦਿੱਕਤ ਨਹੀਂ ਹੈ, ਫੋਲੋ ਨਾ ਵੀ ਕਰੋਗੇ ਕੋਈ ਦਿੱਕਤ ਨਹੀਂ ਹੈ, ਮੇਰਾ ਮੈਨੂੰ ਕੋਈ ਫਰਕ ਨਹੀਂ ਪੈਂਦਾ। ਬਸ
अरुण भाई नू सपोर्ट करो, ठीक है। चलो ठीक है गाइस, बाय बाय, दिखांगा जो मिलांगा दोबारा मिलांगा, जे किथे कोई गलत गल की किसी ने तो दोबारा मैं तुहाडे नाल गल करांगा। चलो बाय बाय।